ਤੇ ਆ ਗਏ ਆ ਜੱਸੂ ਭਾਈ ਸਾਡੇ ਨਾਲੇ ਬਹੁਤ ਕਰਾਈ ਅੱਜ ਨਵੇਂ ਸ਼ਿਪ ਚਲਾਇਆ 5-7 ਮਿੰਟ ਕਿੱਦਾਂ ਦਾ ਲੱਗਾ ਸ਼ਿਪ ਚਲਾ ਕੇ? ਮੈਨੂੰ ਬਹੁਤ ਵਧੀਆ ਲੱਗਾ ਜੀ। ਮੈਂ ਦੁਬਾਰਾ ਫੇਰ ਚਲਾਉਂਗਾ ਜੇ ਉਹ ਸਾਹਮਣੇ ਜਿਹੜਾ ਸ਼ਿਪ ਵਾਲਾ ਬੰਦਾ ਲੁਧਿਆਣੇ ਦੀ ਵਾਲੀ ਸਾਈਡ ਤੋਂ ਆ ਕਹਿੰਦਾ ਮੈਂ ਲੁਧਿਆਣੇ ਦੇ ਕੋਲ ਪਿੰਡ ਕਿਹੜਾ ਪਿੰਡ ਸੀ ਉਹਦਾ ਲੁਧਿਆਣੇ? ਇਹ ਫਗਵਾੜੇ ਦੇ ਨੇੜੇ ਤੇੜੇ ਦਾ ਦੱਸਦਾ ਹੈ ਕਿਤੇ। ਉਹ ਸਾਹਮਣੇ ਦਵਾਜ ਹੋਟਲ।